ਬਾਬਾ ਜੀ ਬਾਬਾ ਜੀ ਬਾਬਾ ਜੀ ਬਾਬਾ ਜੀ। हाँ जी किद्दां हो सारे, मैं वन तो तुहाडा स्वागत है मेरे यूट्यूब चैनल ते एक नई वीडियो विच। ते अज ये बनाना जी आरन गड़ासे गड़ूसे या कोई गर्म चीज़ बना ली यूज़ करते हैं आपां। ये टुट गया सी, ये बनाना अज, ठीक है जी। ते गर्मी बहुत आई अज, बहुत ज़्यादा गर्मी है। देखते बनाने जी, ठीक है जी। पानी ज्यादा पा लिया तू, हुण मिट्टी थोड़ी कही जांदा। मिट्टी होर लियाने हो। ਇਹਨੂੰ ਜੀ ਟਿੰਡ ਕਿਹਾ ਜਾਂਦਾ, ਟਿੰਡ ਪਾਣੀ ਵਾਲੀ ਟਿੰਡ ਖੂਹ 'ਚ ਜਿਹੜੀ ਆਪਾਂ ਪਹਿਲਾਂ ਵਰਤਦੇ ਹੁੰਦੇ ਸੀ, ਹੁਣ ਪਰ ਨਹੀਂ ਚੱਲਦੀਆਂ, ਬਹੁਤ ਘੱਟ ਚੱਲਦੀਆਂ ਇਹ। ਕਿਤੇ ਕਿਤੇ ਮੇਲਿਆਂ 'ਚ ਦੀਦੀ ਇਹਦੇ ਵਿੱਚ ਪਾਈ ਹੈ ਜੀ, ਇਹਦੇ ਵਿੱਚ ਪਾਈ ਹੈ ਮਿੱਟੀ ਤੇ ਤੂੜੀ ਪਸ਼ੂਆਂ ਦੀ। ਮੇਰੇ ਨੂੰ ਕਰ ਮਿੱਟੀ ਦੇ ਵਿੱਚ ਪਾਈ ਹੈ ਜੀ, ਮਿੱਟੀ ਆ ਤੇ ਠੀਕ ਨਹੀਂ ਮਿੱਟੀ ਆ, ਇਹ ਵਾਲੀ ਤੂੜੀ ਆਈ ਪਸ਼ੂਆਂ ਦੀ। ਇਹਨੂੰ ਪਾ ਦੇ ਕੈਮਰਾ।
वीडियो बाला बाला स्टॉप कर दा
ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਠੀਕ ਹੈ ਜੀ। ਹਾਂਜੀ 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 ਇਹ ਸਾਡਾ ਬਣ ਕੇ ਰੈਡੀ ਆ, ਦੇਖ ਸਕਦੇ ਆ। ਵਿੱਚ ਦੀ ਵੀ ਤੁਹਾਨੂੰ ਦਿਖਾ ਦਿੰਦਾ, ਵਿੱਚ ਦੇਖੋ। ਠੀਕ ਹੈ ਜੀ, ਠੀਕ ਹੈ ਜੀ। ਚਲੋ ਅਗਲੀ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਲਈ